अस्सलाम वालेकुम फ्रेंड्स, आप देख रहे हैं पाठपुरी विलागर। इस वक्त हम हैं कर्तारपुर साहब में। हमारे सामने एक सिख फैमिली आई हुई है, सिख यात्री भाई, ये इंडिया से आए हैं। तो हम इनसे मिलते हैं और हम इनके विचार लेते हैं कि ये हुकूमत पाकिस्तान ने जो इकदाम किए हैं इनके बारे में ये भाई क्या हमें कहना चाहते हैं, और ये जो कॉरिडोर है इसके बारे में थोड़ा सा हम इनसे मिलेंगे। तो बना लिया, अभी ये फोटो सेशन हो रहा है इन भाइयों का, जो ही ये फोटो सेशन इनका ख़त्म होता है तो मैं इनसे कुछ इन्फॉर्मेशन लेता हूँ। और बेटा ग्रीन पाकिस्तान, अस्सलाम वालेकुम सरदार जी, की हाल है? ठीक हो? अस्सलाम वालेकुम माँ जी, की हाल है? ठीक हो? की हाल है बदी? ठीक हो? की हाल है? ठीक हो? सरदार जी की नाम थोड़ा? लवदीप सिंह जी। लवदीप सिंह, लवदीप सिंह, वेरी गुड, आई लाइक इट। क्या कहाँ से तशरीफ लाए हैं जी? तरनतार। सरदार जी जरा ऊंचा बोलिए, सरदार तो सिंह तो बोलते हैं भाई। क्या काम करते हैं भाई? इलेक्शन का काम करते जी। अच्छा जी, ये आपकी फैमिली है? कितने आदमी हैं फैमिली से? आदमी ने चार ही ना, लेडीज भी है। नहीं नहीं, लेडीज भी जीते, आपकी फैमिली का हिस्सा है भाई है। पांच साल जीता बहुत। नहीं तुलसी जा रहे भी। अच्छा, ये कौन है आपकी? ये सिस्टर है। अस्सलाम वालेकुम, की नाम बेटा? बेटा जी हरप्रीत कौर। हरप्रीत कौर, क्या हाल है? ठीक हो? क्या काम करती हैं आप? हाउसवाइफ। अच्छा, ये वालदा आपकी? नहीं, इनकी सास है। अच्छा, ये सास हैं, ये आपकी अम्मा जी हैं, ये ऐसे बताने हैं। अम्मा जी की हाल है? ठीक हो? की ना थोड़ा? कलवंत कौर। कलवंत कौर, तुसी भी हाउसवाइफ जे? कोई जाब शाब की थी जे? अच्छा, पंजाबी वेली है खांदे? अच्छा, यहाँ इतने इतने तो पंजाबी बड़ा काम करते ने। काम करते हैं पर वो जॉब वाला काम नहीं करते। तो आटा की काम कितना जे? मेरा नाम गुरबीर। गुरबीर साहब की काम करते जब से? मेरा बिजनेस है जी, कपड़े का। कपड़े का बिजनेस है? कितने हैं इतने, किधर सोभा है जे? तरनतारन साहब। तरनतारन साहब तू? अच्छा, जनाब उरी खेती बाड़ी की ना थोड़ा? सरदार तरसेम सिंह। अच्छा सरदार तरसेम सिंह, की हाल है? ठीक हो? खरीयत है? तुसी किन्ने बंदे आए जे फैमिली दे? सात आए जे। अच्छा, ये छोटे छोटे नन्हे मुन्ने जे? अच्छा, ये दसो तुसी की महसूस किया जदों तुसी अपने मुकद्दस सरजमीन ते इत्थे कदम रखिया पहला? ठीक है ना, काफी दिन तो तुसी तरसदे सी दर्शन वास्ते, तुसी आंदे सी ओतो इक ओसो, तुसो आंदे सी दूरबीन तो दर्शन करके ते चले जांदे सी। ठीक है ना, ए साडा प्रधानमंत्री ते तो अपना नजोत सिंह जेड़ा तुहाडा उना सिद्धू साहब ने, उना दे मेहरबानियां ते उना दे कावशन नाल एक कोरिडोर खुले आए, ते तुसी की महसूस कीता, तुसी की फील कीता जे? जो फील कीता वो ते दसन जोग ही नहीं है, मतलब बयान नहीं कर सकते। इन्नी खुशी हुई है, इन्नी खुशी। ठीक है, साडे मुकद्दस ते आउण दी, सानू साडे गुरुद्वारा साहिब। ठीक है, उन्नी खुशी जिहड़ी भरावां नाल मिलण दी, ਜਿਹੜਾ ਸਿਰਫ ਸੁਣਿਆ ਸੀ ਦਾਦਿਆਂ ਨਾਨਿਆਂ ਕੋਲੋਂ। ਅੱਛਾ ਜੀ, ਸਹੀ ਹੈ, ਐਵੇਂ ਆ ਯਾਰ, ਉਧਰ ਵੀ ਸਾਡੇ ਹੀ ਭਰਾ ਨੇ। ਠੀਕ ਹੈ, ਅੱਜ ਸਾਨੂੰ ਮਿਲ ਕੇ, ਠੀਕ ਹੈ, ਇੰਤਹਾ ਖੁਸ਼ੀ ਹੈ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਜਿੰਨਾ ਪਿਆਰ ਸਾਰਿਆਂ ਦਿੱਤਾ, ਜਿੰਨੇ ਪਿਆਰ ਨਾਲ ਸਾਰੇ ਸਾਨੂੰ ਮਿਲ ਰਹੇ ਆ। ਠੀਕ ਹੈ, ਤੁਸੀਂ ਪਹਿਲੇ ਵੀ ਆਏ ਸੀ ਇੱਥੇ ਕਰਤਾਰਪੁਰ ਸਾਹਿਬ ਜਾਂ ਪਹਿਲੀ ਦਫਾ ਆਏ ਜੀ? ਅੱਛਾ, ਪਹਿਲੇ ਪਾਕਿਸਤਾਨ ਪਹਿਲੇ ਆਏ ਸੀ ਕਦੀ? ਅੱਛਾ, ਇਸ ਤਰ੍ਹਾਂ ਦਾ ਕੋਰੀਡੋਰ ਅਗਰ ਨਨਕਾਣਾ ਸਾਹਿਬ ਖੋਲ ਦਿੱਤਾ ਜਾਵੇ ਤੇ ਫਿਰ ਕੀ ਤੁਸੀਂ ਮਹਿਸੂਸ ਕਰੋਗੇ? ਬਸ ਕੋਈ ਅਰਦਾਸ ਪੂਰੀ ਹੋ ਜੂਗੀ ਯਾਰ। ਅੱਛਾ, ਸਾਨੂੰ ਕਰ ਰਹੇ ਆ ਜੀ, ਅਰਦਾਸ ਪੂਰੀ ਹੋ ਜੂਗੀ। ਅੱਛਾ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਤੁਸੀਂ ਇੱਥੇ ਆਏ ਜੇ ਤੁਹਾਡੇ ਕੋਈ ਪਾਸਪੋਰਟ ਤੇ ਪਾਕਿਸਤਾਨੀ ਕੋਈ ਸਟੈਂਪ ਲੱਗੀ? ਨਹੀਂ ਲੱਗੀ। ਮੈਂ ਅਕਸਰ ਯੂਟਿਊਬ ਚੈਨਲ ਵੇਖਦਾ ਰਹਿੰਦਾ, ਮੇਰਾ ਵੀ ਯੂਟਿਊਬ ਚੈਨਲ ਹੈ ਗ੍ਰੀਨ ਪਾਕਿਸਤਾਨ, ਤੁਸੀਂ ਵੇਖੋਗੇ ਤੁਹਾਨੂੰ, ਤੁਸੀਂ ਵੀ ਸਬਸਕ੍ਰਾਈਬ ਕਰਨਾ ਉੱਤੇ। ਮੈਂ ਵੇਖਦਾ ਰਹਿੰਦਾ ਕਿ ਲੋਕ ਵਾਹ ਵਿਹਲਾ ਕਰਦੇ ਨੇ ਕਿ ਜਿਹੜੇ ਨਾ ਇੰਡੀਅਨ ਜਿਹੜੇ ਸਿੱਖ ਨੇ ਉਹ ਨਹੀਂ ਜਾਂਦੇ, ਤੇ ਪਾਸਪੋਰਟ ਤੇ ਜਿਹੜਾ ਪਾਕਿਸਤਾਨ ਦੀ ਮੋਹਰ ਲੱਗ ਜਾਂਦੀ ਹੈ ਤੇ ਦੂਸਰੇ ਮੁਲਕ ਦੇ ਜਿਹੜੇ ਲੋਕ ਨੇ ਤੇ ਸਾਨੂੰ ਇਹ ਗੱਲ ਹੈ। ਤੁਸੀਂ ਆਪਣੀ ਕੀ ਕਮਿਊਨਿਟੀ ਮੈਸੇਜ ਦਿਓਗੇ ਆਪਣੀ ਕਮਿਊਨਿਟੀ ਨੂੰ? ਜੋ ਵੀ ਕਵਾਂਗੇ ਤੇ ਹਵਾਵਾਂ ਹੀ ਆ। ਹਾਂ, ਕੋਈ ਇਹੋ ਜੀ ਕੋਈ ਗੱਲ ਨਹੀਂ ਆ। ਠੀਕ ਹੈ, ਸਾਫ ਸੁਥਰਾ ਸਾਨੂੰ ਤਰੀਕਾ। ਤੁਸੀਂ ਆਪਣੇ ਸਿੱਖ ਭਾਈ ਨੂੰ ਦਾਵਾ ਦਿੰਦੇ ਹੋ ਪੂਰੇ ਮੁਲਕ, ਪੂਰੇ ਪਾਕਿਸਤਾਨ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਆਣ ਨੂੰ ਇਨਵਾਈਟ ਕਰਦੇ ਹਾਂ। ਠੀਕ ਹੈ, ਰਤੀ ਭਰ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ। ਠੀਕ ਹੈ, ਕਿਸੇ ਪ੍ਰਕਾਰ ਦੀ
ਕੋਈ ਵੀ ਕਿੱਲਤ ਨਹੀਂ ਆ ਆਓ ਜੀ ਸਦਕੇ ਆਓ ਅੱਛਾ ਹੋਮ ਹੋਮ ਆ ਕੇ ਆਓ ਗੱਡੀਆਂ ਟਰੱਕ ਭਰ ਭਰ ਕੇ ਆਓ ਅੱਛਾ ਠੀਕ ਹੈ ਸਹੀ ਹੈ ਤੇ ਤੁਹਾਨੂੰ ਇੰਤਜ਼ਾਮ ਕਿੱਦਾਂ ਦਾ ਲੱਗਾ ਹੈ ਜੇ ਥੋੜ੍ਹੇ ਅਰਸੇ ਦੇ ਵਿੱਚ ਜਿਹੜਾ ਇਮਰਾਨ ਖਾਨ ਸਾਹਿਬ ਨੇ ਸਾਡੀ ਹਕੂਮਤ ਨੇ ਇਹ ਕੰਮ ਕੀਤਾ ਵਧੀਆ ਜਾਂ ਅਜੇ ਕੋਈ ਕਮੀ ਰਹਿੰਦੀ ਇੰਤਜ਼ਾਮ ਤੇ ਦਰਪੇਸ਼ ਆਈ ਹੋ ਆਤੇ ਹੋਏ ਰਾਸਤੇ ਮੇ ਕੋਈ ਨੀ ਕੋਈ ਚੈਕਿੰਗ ਮਾਮਲਾ ਕੋਈ ਹੱਥਾਂ ਦੇ ਚੁੱਕ ਕੇ ਲੈ ਕੇ ਆਏ ਤੇ ਹੱਥਾਂ ਦੇ ਚੁੱਕ ਕੇ ਉਧਰ ਲਿਆਣੇ ਇੱਥੇ ਛੱਡਿਆ ਸੀ ਅੱਛਾ ਕੋਈ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਤੁਹਾਨੂੰ ਹੁਣ 4 ਵਜੇ ਕਹਿਣਗੇ ਤੁਸੀਂ ਵਾਪਸ ਚਲੇ ਜਾਓਗੇ ਤੁਹਾਨੂੰ ਇਜਾਜ਼ਤ ਹੁੰਦੀ ਕਿ ਤੁਸੀਂ ਇੱਥੇ ਹਫਤਾ ਗੁਜ਼ਾਰੋ ਜਾਂ 10 ਦਿਨ ਗੁਜ਼ਾਰੋ ਜਾਂ 5 ਦਿਨ ਗੁਜ਼ਾਰੋ ਜਾਂ ਤੁਸੀਂ ਕਿ ਇੱਥੇ ਗੁਜ਼ਾਰਨਾ ਸੀ ਜਾਂ ਵਾਪਸ ਟੁਰ ਜਾਣਾ ਬਿਲਕੁਲ ਜੀ ਫਿਰ ਤਾਂ ਗੁਜ਼ਾਰ ਕੇ ਜਾਂਦੇ ਹੀ ਦਾ ਅੱਛਾ ਹੁਣ ਸਾਡੇ ਜਿਹੜੇ ਪਹਿਲਾਂ ਭਰਾ 2-4 ਦਿਨ ਹੋ ਕੇ ਗਏ ਨੇ ਨਾ ਉਹ ਕਹਿੰਦੇ ਜਿੰਨੀ ਸੁਬਾਹ ਹੋ ਸਕਦੇ ਉਨੀ ਚੱਲ ਜਿਓ ਤੁਹਾਡਾ ਵਾਪਸ ਆਉਣ ਨੂੰ ਦਿਲ ਨਹੀਂ ਕਰਨਾ ਬਿਲਕੁਲ ਸਰ ਸਮਾਂ ਗੁਜ਼ਾਰ ਲੋ ਵੀ ਉਨਾ ਹੀ ਵਧੀਆ ਅੱਛਾ ਸਹੀ ਹੈ ਸੁਬਾਹ ਪੂਰੀ ਧੁੰਦ ਦੇ ਵਿੱਚ 6 ਵਜੇ ਦੇ ਚੱਲੇ ਆ ਅੱਛਾ ਤੁਸੀਂ ਇਹ 6 ਵਜੇ ਚੱਲਿਓ ਕਿੰਨੇ ਵਜੇ ਘਰੋਂ ਨਿਕਲੇ ਸੀ ਤੁਸੀਂ 6 ਪੂਰੇ 6 ਵਜੇ ਨੇ ਪੂਰੇ ਇੱਥੇ ਕਿੰਨੇ ਵਜੇ ਪਹੁੰਚੇ ਜੇ ਇੱਥੇ ਸਾਨੂੰ ਹੋ ਗਏ ਤਕਰੀਬ 9:30 ਵਜੇ ਅੱਛਾ ਸਾਡ ਧੁੰਦ ਬਹੁਤ ਸੀਗੀ ਅੱਛਾ ਨਾਸ਼ਤਾ ਵੀ ਕੀਤਾ ਜੀ ਐਵੇਂ ਹੀ ਮੇਰੀ ਤਰ੍ਹਾਂ ਤੁਰੇ ਫਿਰਦੇ ਜੇ ਸਭ ਤੋਂ ਪਹਿਲਾਂ ਕੰਮ ਮੈਂ 700 ਕਿਲੋਮੀਟਰ ਫਾਸਲੇ ਤੋਂ ਚੱਲਿਆ ਵਾਂ ਮੈਂ ਆਇਆ ਕੱਲ੍ਹ ਅਤੇ ਪਹਿਲੇ ਮੈਂ ਗਿਆ ਨਨਕਾਣਾ ਸਾਹਿਬ ਉੱਥੇ ਮੈਂ ਮੇਰਾ ਪ੍ਰੋਗਰਾਮ ਇਹ ਸੀ ਕਿ ਮੈਂ ਉੱਥੋਂ ਜਾ ਕੇ ਨਾ ਕੋਈ ਆਪਣੇ ਸਿੱਖ ਭਾਈਆਂ ਵਾਸਤੇ ਕੋਈ ਵੀਡੀਓ ਬਣਾਵਾਂ ਤਾਂ ਕਿ ਉਹ ਉਹਨਾਂ ਨੂੰ ਮੈਂ ਦਿਖਾਵਾਂ ਉਹ ਦਰਸ਼ਨ ਕਰਨ ਉੱਥੇ ਕੋਈ ਸਿਕਿਉਰਿਟੀ ਪ੍ਰੋਬਲਮ ਥੇ ਮਸਾਇਲ ਥੇ ਜਿਸ ਕੀ ਵਜ੍ਹਾ ਸੇ ਉਹਨਾਂ ਨੇ ਗੁਰਦੁਆਰੇ ਬੰਦ ਕੀਏ ਹੋਏ ਥੇ ਇਸ਼ੂ ਹੋ ਗਿਆ ਉਹ ਆਪਕੋ ਪਤਾ ਹੋਗਾ ਤੋ ਵਹਾਂ ਮੇਰਾ ਅੰਦਰ ਕਾ ਜਾਣਾ ਨਹੀਂ ਹੁਆ ਫਿਰ ਮੈਨੇ ਸਿੱਧਾ ਗਾੜੀ ਨਿਕਾਲੀ ਮੈਂ ਸੱਚਾ ਸੌਦਾ ਪਹੁੰਚਾ ਵੋ ਵਹਾਂ ਸੇ ਤਕਰੀਬਨ 150 ਕਿਲੋਮੀਟਰ ਹੈ ਮੈਨੇ ਕਹਾ ਸ਼ਾਇਦ ਸੱਚਾ ਸੌਦਾ ਖੁੱਲ੍ਹਾ ਹੋ ਤੋ ਵਹਾਂ ਕਾ ਵੀ ਮੈਂ ਦਰਸ਼ਨ ਕਰ ਲੂੰਗਾ ਔਰ ਆਪਣੇ ਸਿੱਖ ਭਾਈਓ ਕੋ ਵੀ ਜੇ ਮੇਰਾ ਯੂਟਿਊਬ ਚੈਨਲ ਹੈ ਉਸ ਪਰ ਵੀ ਮੈਂ ਉਨਕੋ ਦਰਸ਼ਨ ਕਰਵਾਊਂ ਲੇਕਿਨ ਜਬ ਮੈਂ ਵਹਾਂ ਪਹੁੰਚਾ ਤੋ ਜੇ ਹਮਾਰੀ ਜੋ ਪੰਜਾਬ ਹਕੂਮਤ ਹੈ ਜੇ ਇੱਕ ਹੀ ਕਾਨੂੰਨ ਲਾਗੂ ਹੋਤਾ ਹੈ ਅਗਰ ਇੱਕ ਡਿਸਟ੍ਰਿਕਟ ਮੈਂ ਥੋੜ੍ਹਾ ਸਾ ਪ੍ਰੋਬਲਮ ਹੋ ਤੋ ਪੂਰਾ ਪੰਜਾਬ ਕਾ ਸੇਮ ਹੀ ਸਿਕਿਉਰਿਟੀ ਸਿਸਟਮ ਹੋ ਜਾਤਾ ਹੈ ਵਹਾਂ ਵੀ ਅਨਫਾਰਚੁਨੇਟਲੀ ਮੁਝੇ ਮੌਕਾ ਨਹੀਂ ਮਿਲਾ ਵੀਡੀਓ ਬਣਾਨੇ ਕਾ ਤੋ ਫਿਰ ਰਾਤ ਮੈਂ ਨਾਰੋਵਾਲ ਮੈਂ ਰਹਾ ਹੂੰ ਇੱਕ ਮੇਰੇ ਦੋਸਤ ਹੈ ਮੈਂ ਉਨਕੇ ਸਾਥ ਤੋ ਸੁਬਹਾ ਮੈਂ ਵਹਾਂ ਸੇ ਨਿਕਲਾ ਹੂੰ 8 ਵਜੇ 9 ਵਜੇ ਮੈਂ ਜਹਾਂ ਪਹੁੰਚਾ ਮੈਨੇ ਕਹਾ ਪਹਿਲੇ ਮੈਂ ਜਾਊਂ ਮੈਂ ਆਪਣੇ ਸਿੱਖ ਭਾਈਓ ਕੋ ਵੈਲਕਮ ਕਰੂੰ ਠੀਕ ਹੈ ਨਾ ਤੋ ਉਨਸੇ ਥੋੜ੍ਹੇ ਸੇ ਪਿਆਰ ਮੁਹੱਬਤ ਕੇ ਜੋ ਅਲਫਾਜ਼ ਹੈ ਇਨਕਾ ਤਬਾਦਲਾ ਖਿਆਲ ਕਰੂੰ ਤਾਂ ਕਿ ਹਮਾਰੇ ਆਪਸ ਮੇਂ ਮੁਹੱਬਤ ਹੋ ਬੜੇ ਤੋ ਸਿੱਖ ਭਾਈ ਜੋ ਹੈ ਹਮਾਰੇ ਬਾਰ ਬਾਰ ਜਹਾਂ ਤਸ਼ਰੀਫ ਲੈ ਆਏ ਉਨਕੋ ਪਤਾ ਚਲੇ ਕਿ ਪਾਕਿਸਤਾਨ ਕੇ ਜੋ ਮੁਸਲਮਾਨ ਹੈ ਵੋ ਕਿਆ ਸਲੂਕ ਕਰਤੇ ਹੈ ਹਮਾਰੇ ਸਾਥ ਤੋ ਯੇ ਤੋ ਆਪਕੋ ਪਤਾ ਯੇ ਤੋ ਕਹਾਣੀਆਂ ਲੋਕ ਸੁਣਾਤੇ ਰਹਤੇ ਹੈ ਆਜ ਆਪ ਫਿਜ਼ੀਕਲੀ ਜਹਾਂ ਪੇ ਤਸ਼ਰੀਫ ਲਾਏ ਹੈ ਔਰ ਆਪਕੋ ਪਤਾ ਚਲ ਗਿਆ ਹੋਗਾ ਕਿ ਯੇ ਪਾਕਿਸਤਾਨ ਕੇ ਜੋ ਲੋਕ ਹੈ ਜੇ ਆਵਾਮ ਹੈ ਜੇ ਹਮਾਰੇ ਦਰਮਿਆਨ ਮੇਂ ਸਿਰਫ ਇੱਕ ਬਾਰਡ ਹੈ ਜੋ ਬਾਰਡਰ ਕਾ ਨਾਮ ਹੈ ਬਾਕੀ ਹਮਾਰੇ ਦਿਲ ਕੀ ਮੇਂ ਕੋਈ ਦੂਰੀਆਂ ਨਹੀਂ ਹੈ ਔਰ ਕੋਈ ਨਫ਼ਰਤ ਨਹੀਂ ਹੈ ਸਿਰਫ ਪਿਆਰ ਮੁਹੱਬਤ ਹਮ ਚਾਹਤੇ ਹੈ ਕਿ ਆਪ ਹਮਾਰੇ ਪਾਕਿਸਤਾਨ ਮੇਂ ਆਤੇ ਰਹੇ ਔਰ ਹਮ ਆਪਕੇ ਇੰਡੀਆ ਮੇਂ ਆਤੇ ਰਹੇ ਤੋ ਆਪ ਕਿਆ ਚਾਹੇਂਗੇ ਕਿ ਯੇ ਹਮਾਰੀ ਸੋਚ ਯੇ ਦਰੁਸਤ ਹੈ ਬਿਲਕੁਲ ਜੀ 101% ਦਰੁਸਤ ਠੀਕ ਹੈ ਫਿਰ ਤੋ ਹਮਾਰੇ ਲਈ ਆਪ ਵੀ ਦੁਆ ਕਰਤੇ ਰਹੀਏ ਕਿ ਹਮਾਰੇ ਲਈ ਵੀ ਅਜਮੇਰ ਸ਼ਰੀਫ ਕਾ ਜੋ ਲਾਂਘਾ ਹੈ ਗੋਲਡਨ ਟੈਂਪਲ ਕਾ ਉਹ ਹਮਾਰੇ ਲਈ ਵੀ ਜੈਸੇ ਆਪ ਆ ਰਹੇ ਹੈ ਐਸੇ ਹਮ ਵੀ ਜਾਏ ਦੋਸਤੋ ਯੇ ਥੇ ਸਿੱਖ ਭਾਈ ਜੋ ਇੰਡੀਆ ਸੇ ਆਏ ਹੈ ਮੈਂ ਇਨਕਾ ਇੰਟਰਵਿਊ ਕਰ ਰਹਾ ਥਾ।